साथियों, मैं डॉक्टर जसपाल सिंह, एसोसिएट प्रोफेसर मुखी पोस्ट ग्रेजुएट पंजाबी विभाग GGGST कॉलेज हरियाणा हुशियारपुर, अज मिती 23/4/2020 गल करांगे असी लैक्चरां दी लड़ी नूं अगे तोरदे हुए एम ए पंजाबी भाग दूजा समेस्टर चौथा परचा 13वां है तुहाडा इह भाषा विज्ञान पंजाबी भाषा अते गुरमुखी लिपि पंजाब यूनिवर्सिटी चंडीगढ़ के सिलेबस अनुसार। तो ये तुहाडी दूजा भाग है तुहाडे सिलेबस का पंजाबी भाषा अते गुरमुखी लिपि के संबंध में। उपवाक पंजाबी के स्वाधीन ते पराधीन उपवाकों की संरचना अज अपना यह विशा होएगा जिहड़ा कि तुहाडी स्क्रीन पर इस तरह है। एम ए पंजाबी भाग दूजा समेस्टर चौथा होएगा, परचा 13वां है भाषा विज्ञान पंजाबी भाषा अते गुरमुखी लिपि पंजाब यूनिवर्सिटी चंडीगढ़ के सिलेबस अनुसार। तो अज असी गल करांगे उपवाक पंजाबी दे स्वाधीन ते पराधीन उपवाकों की संरचना तो किस तरह होंदी है उहदे नाल संबंधित गल करांगे अज आपां इस लैक्चर के विच जिहड़ा है। तो प्यारे विद्यार्थियों, उपवाक स्वाधीन अते पराधीन उपवाक इहदे संबंध विच बहुत सारे विद्वानां ने है वाक जिहदे विच इक क्रिया जिहड़ी हुंदी है कर्ता कर्म ते क्रिया ते इहदे नाल आपां संबंधक योजक जोड़ के जिहड़ा सीगा इहनां वाक रचना करदे हन। और वाक दे विच कर्ता कर्म ते क्रिया ते इह महत्वपूर्ण हुंदे हन, बाकी होर जिहड़े हन संबंधक जिहड़े हन क्रिया है क्रिया विशेषण है ते होर जिहड़े जिहदे विच जुड़दे हन आगे। ते इसे तरह वाक दे विच कई उपवाक हुंदे हन जिन्हां नूं असीं स्वाधीन जां पराधीन उपवाक आखदे हन। इस संबंध विच डॉक्टर हरकीरत सिंह भाषा विज्ञानी दसदे हन कि वाक दे अजिहे हिस्सियां नूं जो असल विच वक्खरे वाक सन पर योजकां दी सहायता नाल इक्को वाक विच परो दित्ते गए हन, भाव कि वाक दे अजिहे हिस्सियां नूं भाव कि वाक तां हुंदा ही है ते उन्हों अजिहे भाव कि वक्रे वक्रे वाकों नूं असीं योजकां दी सहायता नाल इक्को वाक विच जदों परो दित्ते जांदे हन तां उसनों उपवाक जिहनों क्लॉज भी कहिंदे आ तुसीं अंग्रेजी दे विच कहिंदे हन। उपवाक विच इक क्रिया हुंदी है इहदे विच उपवाक दे विच इक्को भाव कि जिवें सधारण वाक दे विच इक क्रिया हुंदी है उस तरह उपवाक दे विच इक क्रिया हुंदी है। इसे संबंधी डॉक्टर पुआर भाषा विज्ञानी दसदे हन कि वाक नूं वड्डी तो वड्डी व्याकरणक इकाई के तौर पर जाणिया जांदा है। कवि भाषा विज्ञान दे विच वाक की सब तो वड्डी इकाई के तौर पर जाणिया जांदा है, जदों कि शब्द नूं छोटी तो छोटी सुतंत्र व्याकरणक इकाई वजों स्थापित किया जाता है। वाक विभाव की वड्डी तो वड्डी इकाई ते शब्द जिहड़ा है छोटी तो छोटी व्याकरणक इकाई है। वाक अते शब्द दे विचकार होर दो इकाइयां स्थापित कीतियां गईयां हन जिन्हां नूं उपवाक अते वाकांश दे नां नाल जाणिया जांदा है। इन्हां दे विच होर दो इकाइयां हन उन्हां नूं असीं उपवाक जां वाकांश दे नां नाल जाणिया जांदा है। इन्हां इकाइयां दी बणतर फिर इस प्रकार बन जांदी है, वाक है वाक दे विच उपवाक है वाकांश है शब्द है, जां इहदे उल्ट कर लो पहला शब्द फिर वाकांश फिर उपवाक बन जाता है, इन्हां नूं मिला के फिर वाक बन जाता है। इस तरह उपवाक दे वाकांश विच अंतर की है इस संबंधी डॉक्टर हरकीर सिंह लिखते हैं कि उपवाक दे वाकांश विच फर्क यह है कि उपवाक वाक वर्गी इकाई हुंदा है अते वाकांश शब्द वर्गी। दूजा फर्क यह है कि उपवाक विच उदेश ते विधेय दोवें आउंदे हन पर वाकांश विच दोवें इकट्ठे कदे नहीं आउंदे हन। उदेश ते विधेय वाकांश विच नहीं हुंदे जदों कि उपवाक दे विच उदेश ते विधेय शामिल हुंदे हन, वाकांश विच इह दोवें इकट्ठे नहीं आउंदे हन। ते इस करके उपवाक जिहड़ा सीगा ना उपवाक वाकांश विच फर्क यही है कि उपवाक वाक वर्गी इकाई हुंदा है एक किस्म की ते वाकंश शब्द वर्गी इकाई हुंदा है। तो इस तरह ये दोवें कदे भी जिहड़े सी ना वाकंश विच दोवें इकट्ठे कदे नहीं आउंदे उदेश ते विधेय। इसे तरह भाषा विज्ञानी वेद अग्निहोत्री डॉक्टर साहब दसदे हन कि उपवाक वाक का वह अंग है,
ਕਿਉਂਕਿ ਉਪਵਾਕ ਵਾਕ ਦਾ ਉਹ ਅੰਗ ਹੈ ਜਿਸ ਵਿੱਚ ਉਦੇਸ਼ ਅਤੇ ਵਿਧੇਹ ਦੇ ਤੱਤ ਮੌਜੂਦ ਹੋਣ। ਸਧਾਰਨ ਵਾਕ ਤਾਂ ਹੁੰਦਾ ਹੀ ਇੱਕ ਉਪਵਾਕ ਹੈ ਅਤੇ ਸੰਯੁਕਤ ਵਾਕ ਕਈ ਉਪਵਾਕਾਂ ਦਾ ਸਮੂਹ ਹੁੰਦਾ ਹੈ। ਉਪਵਾਕ ਦੀਆਂ ਕਿਸਮਾਂ ਜਿਹੜੀਆਂ ਹਨ ਦੋ ਪ੍ਰਕਾਰ ਦੇ ਮੰਨੇ ਗਏ ਹਨ, ਫਿਰ ਅੱਗੇ ਇੱਕ ਸਵਾਧੀਨ ਉਪਵਾਕ ਅਤੇ ਇੱਕ ਪਰਾਧੀਨ ਉਪਵਾਕ। ਸਵਾਧੀਨ ਉਪਵਾਕ ਉਹ ਹੁੰਦਾ ਹੈ ਜਿਸ ਵਿੱਚ ਮੁੱਖ ਕਿਰਿਆ ਹੁੰਦੀ ਹੈ, ਇਹਦੇ ਵਿੱਚ ਉਪਵਾਕ ਦੀ ਤਰ੍ਹਾਂ ਸਵਾਧੀਨ ਉਪਵਾਕ ਉਹ ਹੁੰਦਾ ਜਿਸ ਵਿੱਚ ਇੱਕ ਮੁੱਖ ਕਿਰਿਆ ਹੁੰਦੀ ਹੈ ਅਤੇ ਬਣਤਰ ਪੱਖੋਂ ਸਵਾਧੀਨ ਜਾਂ ਸੁਤੰਤਰ ਵੀ ਹੁੰਦਾ ਹੈ ਉਪਵਾਕ ਆਪਣੇ ਆਪ ਵਿੱਚ, ਉਹਦਾ ਕੀ ਅਰਥ ਨਿਕਲਦਾ ਹੈ। ਇਹਦੇ ਪਛਾਣ ਚਿੰਨ੍ਹ ਕਿਹੜੇ ਹਨ, ਉਹ ਹਨ ਦੱਸੇ ਹਨ ਵਿਦਵਾਨਾਂ ਨੇ ਰੂਪ, ਕਾਰਜ ਅਤੇ ਵਿਚਰਨ। ਰੂਪ, ਕਾਰਜ ਅਤੇ ਵਿਚਰਨ ਸਥਾਨ ਦੇ ਦ੍ਰਿਸ਼ਟੀਕੋਣ ਅਨੁਸਾਰ ਸਵਾਧੀਨ ਉਪਵਾਕ ਦੀ ਆਪਣੀ ਵੱਖਰੀ ਪਛਾਣ ਹੈ। ਪਹਿਲੀ ਪਛਾਣ ਇਹ ਹੈ ਕਿ ਅਜਿਹੇ ਉਪਵਾਕਾਂ ਦਾ ਰੂਪ, ਕਾਰਜ ਆਪਣੇ ਆਪ ਵਿੱਚ ਸੁਤੰਤਰ ਹੁੰਦਾ ਹੈ। ਇਹਦੇ ਵਿੱਚ ਪਹਿਲੀ ਪਛਾਣ ਇਹ ਹੈ ਕਿ ਇਹ ਵਾਕ ਜਿਹੜੇ ਹਨ ਪਰਾਧੀਨ ਸਵਾਧੀਨ ਉਪਵਾਕ, ਉਹਨਾਂ ਦਾ ਰੂਪ, ਕਾਰਜ ਆਪਣੇ ਆਪ ਵਿੱਚ ਸੁਤੰਤਰ ਹੁੰਦਾ ਹੈ। ਇਸੇ ਤਰ੍ਹਾਂ ਡਾਕਟਰ ਪੁਆਰ ਅਨੁਸਾਰ ਹੈ, ਜੇਕਰ ਇੱਕ ਤੋਂ ਵਧੇਰੇ ਪੱਖਾਂ ਨੂੰ, ਬਾਕੀ ਵਾਕ ਵਿੱਚ ਜੇ ਇੱਕ ਤੋਂ ਵਧੇਰੇ ਪੱਖਾਂ ਨੂੰ ਵਾਕ ਦੁਆਰਾ ਦਰਸਾਇਆ ਜਾਣਾ ਹੋਵੇ ਤਾਂ ਇਹਨਾਂ ਦੀ ਖੁਦ ਮੁਖਤਿਆਰੀ ਨੂੰ ਖਾਰਜ ਕੀਤੇ ਬਗੈਰ ਦੋ ਜਾਂ ਦੋ ਤੋਂ ਵਧੇਰੇ ਸਵਾਧੀਨ ਉਪਵਾਕਾਂ ਨੂੰ ਜੋੜਿਆ ਜਾ ਸਕਦਾ ਹੈ। ਇਹਦੇ ਵਿੱਚ ਜਿਵੇਂ ਹੇਠ ਲਿਖੇ ਵਾਕਾਂ ਵਿੱਚ ਦੋ ਜਾਂ ਤਿੰਨ ਜਾਂ ਇਹ ਤੋਂ ਵਧੇਰੇ ਸਵਾਧੀਨ ਉਪਵਾਕ ਆਪਸ ਵਿੱਚ ਜੁੜੇ ਹੋਏ ਹਨ। ਜਿਵੇਂ ਇੱਕ ਵਾਕ ਹੈ, ਪਹਿਲਾ ਜਿਹੜਾ ਹੈ ਰਾਮ ਰੋਟੀ ਖਾਂਦਾ ਹੈ ਅਤੇ ਸੁਰਜੀਤ ਪੜ੍ਹਦਾ ਹੈ। ਵਾਕ ਇੱਕੋ ਹੈ ਪਰ ਇਹਦੇ ਵਿੱਚ ਦੋ ਵਾਕ ਹਨ, ਰਾਮ ਰੋਟੀ ਖਾਂਦਾ ਹੈ ਅਤੇ ਸੁਰਜੀਤ ਪੜ੍ਹਦਾ ਹੈ। ਇਸੇ ਤਰ੍ਹਾਂ ਕੁਲਦੀਪ ਪੜ੍ਹ ਰਹੀ ਹੈ, ਉਹਦੇ ਪਿਤਾ ਜੀ ਕੰਮ ਕਰ ਰਹੇ ਹਨ ਅਤੇ ਉਸਦਾ ਭਰਾ ਖੇਡ ਰਿਹਾ ਹੈ। ਇਹਦੇ ਵਿੱਚ ਅਤੇ ਦੋ ਵਾਰ ਲੱਗ ਕੇ ਜਿਹੜਾ ਸੀਗਾ ਨਾ ਇਕੱਠੇ ਵਾਕ ਹੋ ਗਏ ਹਨ। ਇਸੇ ਤਰ੍ਹਾਂ ਗੀਤਾ ਸੁੱਤੀ ਪਈ ਹੈ ਪਰ ਮਨਜੀਤ ਪੜ੍ਹ ਰਹੀ ਹੈ। ਇਹਨਾਂ ਉਪਰੋਕਤ ਵਾਕਾਂ ਵਿੱਚ ਕਰਮ ਵਾਰ ਅਤੇ ਅਤੇ ਪਰ ਯੋਜਕ ਹਨ ਅਤੇ ਇਹ ਉਪਵਾਕਾਂ ਨੂੰ ਜੋੜਦੇ ਹਨ। ਇਹਨਾਂ ਯੋਜਕਾਂ ਨਾਲ ਅਤੇ ਪਰ ਨਾਲ ਜੋੜਿਆ ਗਿਆ ਹੈ, ਜਿਹੜੇ ਉਪਵਾਕਾਂ ਨੂੰ ਜੋੜਦੇ ਹਨ। ਇਹਨਾਂ ਵਾਕਾਂ ਵਿਚਲੇ ਉਪਵਾਕ ਆਪਣੇ ਆਪ ਵਿੱਚ ਸਵਾਧੀਨ ਹਨ ਅਤੇ ਇਹਨਾਂ ਨੂੰ ਇਸ ਬਣਤਰ ਵਿੱਚੋਂ ਕੱਢ ਕੇ ਨਵੀਂ ਥਾਂ 'ਤੇ ਰੱਖਿਆ ਜਾ ਸਕਦਾ ਹੈ। ਤਾਂ ਆਪਣਾ ਵੀ ਇਕੱਲਾ ਮੁੱਲ ਹੈ, ਜਿਵੇਂ ਰੋਟੀ ਖਾਂਦਾ ਹੈ ਰਾਮ, ਰੋਟੀ ਖਾਂਦਾ ਹੈ ਵੱਖਰਾ ਕਰ ਲਈਏ, ਸੁਰਜੀਤ ਪੜ੍ਹਦਾ ਹੈ ਇਹ ਵੱਖਰਾ ਕਰ ਲਈਏ, ਜਿਹੜਾ ਸੀਗਾ ਨਾ ਕੁਲਦੀਪ ਪੜ੍ਹ ਰਹੀ ਹੈ, ਉਹਦੇ ਪਿਤਾ ਜੀ ਕੰਮ ਕਰ ਰਹੇ ਹਨ, ਉਹਦਾ ਭਰਾ ਖੇਡ ਰਿਹਾ, ਇਹਦੇ ਵਿੱਚ ਤਿੰਨ ਵਾਕ ਹਨ ਪਰ ਅਤੇ ਲਾ ਕੇ ਆਪਾਂ ਨੇ ਇਹਨਾਂ ਨੂੰ ਜੋੜਿਆ ਹੈ ਜਿਹੜਾ ਸੀਗਾ ਨਾ। ਇਸ ਤਰ੍ਹਾਂ ਇਹਨਾਂ ਦੇ ਜਿਹੜੇ ਸੀਗੇ ਨਾ ਉਪਰੋਕਤ ਵਾਕਾਂ ਵਿੱਚ ਕਰਮ ਵਾਰ ਅਤੇ ਪਰ ਯੋਜਕ ਹਨ, ਜਿਹੜੇ ਉਪਵਾਕਾਂ ਨੂੰ ਜੋੜਦੇ ਹਨ। ਇਹਨਾਂ ਵਾਕਾਂ ਵਿਚਲੇ ਉਪਵਾਕ ਆਪਣੇ ਆਪ ਵਿੱਚ ਸਵਾਧੀਨ ਵੀ ਹਨ ਅਤੇ ਇਹਨਾਂ ਨੂੰ ਇਸ ਬਣਤਰ ਵਿੱਚੋਂ ਕੱਢ ਕੇ ਨਵੀਂ ਥਾਂ 'ਤੇ ਰੱਖਿਆ ਜਾ ਸਕਦਾ ਹੈ। ਸੋ ਇਹਨਾਂ ਦੇ ਪਛਾਣ ਚਿੰਨ੍ਹ ਇਹ ਬਣਦੇ ਹਨ, ਨੰਬਰ ਇੱਕ, ਸਵਾਧੀਨ ਉਪਵਾਕ ਸਧਾਰਨ ਵਾਕ ਵਰਗੀ ਹੋਂਦ ਦੇ ਮਾਲਕ ਹੁੰਦੇ ਹਨ, ਕਿ ਇੱਕ ਤਰ੍ਹਾਂ ਦਾ ਸਵਾਧੀਨ ਉਪਵਾਕ ਸਧਾਰਨ ਵਾਕ ਵਰਗਾ ਹੀ ਹੁੰਦਾ ਹੈ। ਨੰਬਰ ਦੋ, ਸੰਯੁਕਤ ਜਾਂ ਮਿਸ਼ਰਿਤ ਉਪਵਾਕਾਂ ਵਿੱਚ ਜਦੋਂ ਸਵਾਧੀਨ ਉਪਵਾਕਾਂ ਦੀ ਵਰਤੋਂ ਕੀਤੀ ਜਾਂਦੀ ਹੈ, ਇਹਨਾਂ ਨੂੰ ਜੋੜਨ ਲਈ ਤੇ ਅਤੇ ਪਰ ਯੋਜਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਨੰਬਰ ਤਿੰਨ, ਅਜਿਹੇ ਉਪਵਾਕ ਜਾਂ ਸਵਾਧੀਨ ਉਪਵਾਕ ਦਾ ਕਿਰਿਆ ਵਾਕਾਂਸ਼ ਹਮੇਸ਼ਾ ਕਾਲਕੀ ਹੁੰਦਾ ਹੈ, ਸਮੇਂ ਵਿੱਚ ਕਾਲਕੀ ਹੁੰਦਾ ਹੈ, ਜਦੋਂ ਕਿ ਪਰਾਧੀਨ ਉਪਵਾਕ ਦੀ ਬਣਤਰ ਕਾਲਕੀ ਅਤੇ ਅਕਾਲਕੀ ਦੋਵੇਂ ਤਰ੍ਹਾਂ ਦੀ ਹੋ ਸਕਦੀ ਹੈ। ਨੰਬਰ ਚਾਰ, ਜਦੋਂ ਸਵਾਧੀਨ ਵਾਕ ਕਿਸੇ ਵਾਕ ਦੇ ਆਰੰਭ ਵਿੱਚ ਆਉਂਦਾ ਹੈ ਤਦ ਉਸਦੇ ਆਰੰਭ ਵਿੱਚ ਕੋਈ ਯੋਜਕ ਪ੍ਰਯੋਗ ਨਹੀਂ ਹੁੰਦਾ ਹੈ। ਇਸੇ ਤਰ੍ਹਾਂ ਕਾਰਜ ਦੇ ਪੱਖ ਤੋਂ ਆਪਾਂ ਸਵਾਧੀਨ ਉਪਵਾਕ ਡਾਕਟਰ ਪੁਆਰ ਦੱਸਦੇ ਹਨ ਕਿ ਕਾਰਜ ਦੇ ਪੱਖ ਤੋਂ ਵੇਖਿਆ ਪਤਾ ਚੱਲਦਾ ਹੈ ਕਿ ਸਵਾਧੀਨ ਉਪਵਾਕ ਉਹੀ ਕਾਰਜ ਕਰਦੇ ਹਨ ਜਿਹੜਾ ਕਾਰਜ ਕੋਈ ਸਧਾਰਨ ਵਾਕ ਕਰ ਰਿਹਾ ਹੁੰਦਾ ਹੈ। ਇਸਦੇ ਨਾਲ ਨਾਲ ਵਿਚਰਨ ਸਥਾਨ ਦੇ ਪੱਖੋਂ ਸਵਾਧੀਨ ਉਪਵਾਕ ਕਿਸੇ ਵੀ ਸਥਾਨ 'ਤੇ ਵਿਚਰ ਸਕਦੇ ਹਨ, ਭਾਵ ਕਿ ਪਹਿਲੇ, ਦੂਜੇ ਜਾਂ ਅੰਤਲੇ ਸਥਾਨ 'ਤੇ ਵਿਚਰ ਸਕਣ ਦੀ ਸਮਰੱਥਾ ਰੱਖਦੇ ਹਨ।
ਸਵਾਧੀਨ ਉਪਵਾਕਾਂ ਦੀ ਖਾਸੀਅਤ ਹੈ ਕਿ ਇਹ ਵਾਕ ਦੀਆਂ ਸਾਰੀਆਂ ਹੀ ਬਣਤਰਾਂ ਵਿੱਚ ਆਉਣੇ ਲਾਜ਼ਮੀ ਹੁੰਦੇ ਹਨ। ਸਵਾਧੀਨ ਉਪਵਾਕ ਦੀ ਖਾਸੀਅਤ ਵੀ ਇਹੀ ਹੈ ਕਿ ਵਾਕ ਦੀ ਕਿਤੇ ਵੀ ਜਿਹੜਾ ਸੀਗਾ ਸਾਰੀਆਂ ਬਣਤਰਾਂ ਵਿੱਚ ਆਉਣੇ ਲਾਜ਼ਮੀ ਹੁੰਦੇ ਹਨ, ਜਦੋਂ ਕਿ ਪਰਾਧੀਨ ਉਪਵਾਕ ਵਿਕਲਪੀ ਹੁੰਦੇ ਹਨ, ਭਾਵ ਕਿ ਇਹਨਾਂ ਦਾ ਵਿਕਲਪ ਹੁੰਦਾ ਹੈ, ਇਹ ਇਸ ਤਰ੍ਹਾਂ ਨਹੀਂ ਆ ਸਕਦੇ ਹੁੰਦੇ। ਜਿਹੜਾ ਸਰ ਜੇ ਸਵਾਧੀਨ ਉਪਵਾਕ ਦੀਆਂ ਜਿਹੜੀਆਂ ਉਦਾਹਰਨਾਂ ਆਪਾਂ ਦਿੰਦੇ ਹਨ, ਮੁੰਡਾ ਖੇਡਦਾ ਹੈ ਅਤੇ ਕੁੜੀ ਪੜ੍ਹਦੀ ਹੈ, ਮੁੰਡਾ ਖੇਡਦਾ ਹੈ ਅਤੇ ਕੁੜੀ ਪੜ੍ਹਦੀ ਹੈ, ਮੁੰਡਾ ਖੇਡਦਾ ਹੈ ਪਰ ਕੁੜੀ ਪੜ੍ਹਦੀ ਹੈ, ਜਾਂ ਮੁੰਡਾ ਖੇਡਦਾ ਹੈ ਜਾਂ ਕੁੜੀ ਪੜ੍ਹਦੀ ਹੈ, ਅਤੇ ਇਸ ਤਰ੍ਹਾਂ ਇਹ ਸਵਾਦ ਰੂਪ ਵਾਕਾਂ ਦੀਆਂ ਵੱਖਰੇ ਵੱਖਰੇ ਇਹਨਾਂ ਨੂੰ ਅੱਗੇ ਪਿੱਛੇ ਕਰਕੇ ਆਪਾਂ ਕਿਤੇ ਵੀ ਜਿਹੜਾ ਸੀਗਾ ਨਾ ਲਿਖ ਸਕਦੇ ਹਨ। ਇਹ ਆਪਣੇ ਆਪ ਵਿੱਚ ਸੁਤੰਤਰ ਹੁੰਦੇ ਹਨ, ਸਵਾਧੀਨ ਉਪਵਾਕ ਜਿਹੜੇ ਹਨ। ਅੱਗੇ ਗੱਲ ਕਰਦੇ ਹਾਂ ਆਪਾਂ ਪਰਾਧੀਨ ਉਪਵਾਕ ਦੀ। ਪਰਾਧੀਨ ਉਪਵਾਕ ਜਿਹੜਾ ਹੈ, ਜਿੱਥੇ ਸਵਾਧੀਨ ਉਪਵਾਕ ਆਪਣੇ ਨਾਂ ਅਨੁਸਾਰ ਕਿਸੇ ਵਾਕ ਵਿੱਚ ਸੁਤੰਤਰ ਤੌਰ 'ਤੇ ਵਿਚਰ ਸਕਦੇ ਹਨ, ਉੱਥੇ ਪਰਾਧੀਨ ਉਪਵਾਕ ਕਿਸੇ ਸਵਾਧੀਨ ਵਾਕ ਤੋਂ ਬਿਨਾਂ ਕਿਸੇ ਵਾਕ ਵਿੱਚ ਨਹੀਂ ਆ ਸਕਦੇ। ਕਿਉਂਕਿ ਉਪਵਾਕ ਵੀ ਜਿਹੜਾ ਸਵਾਧੀਨ ਉਪਵਾਕ ਹੈ ਉਹ ਆਪਣੇ ਆਪ ਵਿੱਚ ਸੁਤੰਤਰ ਵਿਚਰ ਸਕਦਾ ਹੈ, ਜਦੋਂ ਕਿ ਪਰਾਧੀਨ ਉਪਵਾਕ ਜਿਹੜਾ ਹੈ ਉਹ ਸਵਾਧੀਨ ਵਾਕ ਤੋਂ ਬਿਨਾਂ ਵਾਕ ਵਿੱਚ ਨਹੀਂ ਆ ਸਕਦੇ। ਡਾਕਟਰ ਵੇਦ ਅਗਨੀਹੋਤਰੀ ਅਨੁਸਾਰ ਦੱਸਦੇ ਹਨ ਕਿ ਅਧੀਨ ਉਪਵਾਕ ਜਿਹੜਾ ਹੈ ਵਾਕ ਵਿਚਲੇ ਕਿਸੇ ਹੋਰ ਉਪਵਾਕ ਦਾ ਅੰਗ ਹੁੰਦਾ ਹੈ। ਕਿਉਂਕਿ ਅਧੀਨ ਉਪਵਾਕ ਜਿਹੜਾ ਹੈ ਵਾਕ ਵਿਚਲੇ ਕਿਸੇ ਹੋਰ ਉਪਵਾਕ ਦਾ ਅੰਗ ਹੁੰਦਾ ਹੈ ਜਿਸ ਵਿੱਚ ਉਹ ਨਾਮ ਵਿਸ਼ੇਸ਼ਣ ਜਾਂ ਕਿਰਿਆ ਵਿਸ਼ੇਸ਼ਣ ਦਾ ਕਾਰਜ ਕਰਦੇ ਹਨ। ਇਸੇ ਤਰ੍ਹਾਂ ਡਾਕਟਰ ਪੁਆਰ ਨੇ ਸਵਾਧੀਨ ਅਤੇ ਪਰਾਧੀਨ ਉਪਵਾਕਾਂ ਦੀ ਤੁਲਨਾ ਕਰਦੇ ਹੋਏ ਲਿਖਿਆ ਹੈ ਕਿ ਜਿੱਥੇ ਸਵਾਧੀਨ ਉਪਵਾਕ ਇਕੱਲੇ ਤੌਰ 'ਤੇ ਵਿਚਰ ਸਕਣ ਦੀ ਸਮਰੱਥਾ ਰੱਖਦੇ ਹਨ, ਭਾਵ ਸਧਾਰਨ ਵਾਕ ਦੇ ਬਰਾਬਰ ਹੁੰਦੇ ਹਨ, ਉਹਦੇ ਤੁਲ ਹੁੰਦੇ ਹਨ। ਭਾਵਕਿ ਉਪਵਾਕ ਜਿਹੜੇ ਹਨ ਸਵਾਧੀਨ ਉਪਵਾਕ ਇਕੱਲੇ ਤੌਰ 'ਤੇ ਵਿਚਰ ਸਕਦੇ ਹਨ, ਭਾਵਕਿ ਸਧਾਰਨ ਵਾਕ ਦੇ ਬਰਾਬਰ ਹੁੰਦੇ ਹਨ, ਉਹਦੇ ਤੁਲ ਹੁੰਦੇ ਹਨ। ਉੱਥੇ ਪਰਾਧੀਨ ਉਪਵਾਕ ਕਿਸੇ ਸਵਾਧੀਨ ਉਪਵਾਕ ਦੀ ਹੋਂਦ ਤੋਂ ਬਿਨਾਂ ਵਾਕ ਵਿੱਚ ਨਹੀਂ ਆ ਸਕਦੇ। ਭਾਵਕਿ ਇਹ ਅਧੀਨ ਉਪਵਾਕ ਦੀ ਤਰ੍ਹਾਂ ਹੁੰਦੇ, ਸਵਾਧੀਨ ਉਪਵਾਕ ਦੀ ਹੋਂਦ ਬਿਨਾਂ ਵਾਕ ਵਿੱਚ ਨਹੀਂ ਆ ਸਕਦੇ। ਪਰਾਧੀਨ ਉਪਵਾਕਾਂ ਨਾਲ ਅਧੀਨ ਯੋਜਕ ਵਿਚਰਦੇ ਹਨ, ਕਿਉਂਕਿ ਅਧੀਨ ਯੋਜਕਾਂ ਨਾਲ ਯੋਜਕਾਂ ਦੇ ਨਾਲ ਇਹ ਵਿਚਰਦੇ ਹਨ, ਜਦੋਂ ਕਿ ਸਵਾਧੀਨ ਉਪਵਾਕਾਂ ਨਾਲ ਕੇਵਲ ਸਮਾਨ ਯੋਜਕ ਵਿਚਰਦੇ ਹਨ। ਪਰਾਧੀਨ ਉਪਵਾਕਾਂ ਦੀ ਸ਼ੁਰੂਆਤ ਜਿਹੜੇ ਜਿਹੜੇ ਯੋਜਕ ਉਹਦੇ ਨਾਲ ਹੁੰਦੀ ਹੈ, ਕੇ, ਜੇ, ਜੋ, ਜਿਵੇਂ, ਜਦ, ਕਿਉਂਕਿ, ਭਾਵੇਂ, ਸਗੋਂ ਆਦਿ ਯੋਜਕਾਂ ਦੇ ਨਾਲ ਪਰਾਧੀਨ ਉਪਵਾਕਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਤਰ੍ਹਾਂ ਸਾਰੇ ਉਪਵਾਕ ਆਪਣੇ ਆਪ ਵਿੱਚ ਸਧਾਰਨ ਵਾਕ ਹੁੰਦੇ ਹਨ। ਸਾਰੇ ਉਪਵਾਕ ਜਿਹੜੇ ਹਨ ਆਪਣੇ ਆਪ ਵਿੱਚ ਇੱਕ ਕਿਸਮ ਦੇ ਸਧਾਰਨ ਵਾਕ ਹੁੰਦੇ ਹਨ, ਪਰ ਇਹਨਾਂ ਦੇ ਅਰਥ ਠੀਕ ਤਾਂ ਹੀ ਬਣ ਸਕਦੇ ਹਨ ਜੇ ਇਹਨਾਂ ਨੂੰ ਆਪੋ ਵਿੱਚ ਚੰਗੀ ਤਰ੍ਹਾਂ ਸਵੇਸਤਾਨਤਾਰ ਜਿਹੜਾ ਸੀਗਾ ਨਾ ਜੋੜਿਆ ਜਾਏ, ਇਹਨਾਂ ਨੂੰ ਆਪਸ ਵਿੱਚ ਸਧਾਰਨ ਵਾਕਾਂ ਨੂੰ ਜੋੜਿਆ ਜਾਏ। ਮਿਸ਼ਰਤ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਹੁੰਦਾ ਹੈ ਜਿਹੜਾ ਆਪਣੇ ਆਪ ਵਿੱਚ ਪੂਰਾ ਹੁੰਦਾ ਹੈ, ਅਤੇ ਕਿਸੇ ਹੋਰ ਵਾਕ ਦੇ ਅਧੀਨ ਬਾਕੀ ਵਾਕ ਜਿਹੜੇ ਉਹਦੇ ਅਧੀਨ ਹੁੰਦੇ ਹਨ। ਜਿਵੇਂ ਆਪਾਂ ਉਦਾਹਰਣ ਲਈਏ, ਕੋਈ ਜਿਹੜਾ ਸੀਗਾ ਨਾ ਸ਼ਾਮ ਜਿਹੜਾ ਸੀਗਾ ਨਾ ਸ਼ਾਮ ਕਾਲਜ ਗਿਆ, ਉਹ ਭਾਵ ਕਿ ਉਹਨਾਂ ਫੀਸ ਦਿੱਤੀ, ਲਾਇਬ੍ਰੇਰੀ ਗਿਆ, ਕੰਟੀਨ ਗਿਆ, ਅਤੇ ਬਾਕੀ ਭਾਵ ਕਿ ਉਹ ਇੱਕ ਵਾਰ ਜਿਹੜਾ ਸੀਗਾ ਨਾ ਸ਼ਾਮ ਜਿਹੜਾ ਸੀ ਇੱਕ ਵਾਰ ਗਿਆ, ਉਹ ਉਪਵਾਕ ਹੈ ਜਿਹੜਾ ਸੀਗਾ ਨਾ, ਬਾਕੀ ਸਾਰੇ ਉਹਦੇ ਅਧੀਨ ਵਾਕ ਹੈ ਜਿਹੜੇ ਉਹ ਕਾਰਜ ਕਰਦੇ ਹਨ ਜਿਹੜੇ ਸੀਗੇ ਨਾ। ਅਤੇ ਇਸ ਤਰ੍ਹਾਂ ਸਾਰੇ ਉਪਵਾਕ ਆਪਣੇ ਆਪ ਵਿੱਚ ਸਧਾਰਨ ਵਾਕ ਹੁੰਦੇ ਹਨ, ਪਰ ਇਹਨਾਂ ਵਿੱਚ ਅਰਥ ਠੀਕ ਤਾਂ ਹੀ ਬਣ ਸਕਦੇ ਜੇ ਇਹਨਾਂ ਨੂੰ ਆਪੋ ਵਿੱਚ ਜੋੜਿਆ ਜਾਏ। ਮਿਸ਼ਰਤ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਹੁੰਦਾ ਹੈ ਜਿਵੇਂ ਆਪਾਂ ਨੇ ਬੋਲਿਆ ਹੁਣ, ਜਿਹੜਾ ਆਪਣੇ ਆਪ ਵਿੱਚ ਪੂਰਾ ਹੁੰਦਾ ਹੈ, ਅਤੇ ਕਿਸੇ ਹੋਰ ਵਾਕ ਦੇ ਬਾਕੀ ਵਾਕ ਜਿਹੜੇ ਉਹਦੇ ਅਧੀਨ ਹੁੰਦੇ ਹਨ, ਕਿਉਂਕਿ ਉਹ ਸ਼ਾਮ ਦੇ ਨਾਲ ਹੀ ਸੰਬੰਧਿਤ ਰੱਖਦੇ ਹਨ, ਉਹਨਾਂ ਨੂੰ ਅਧੀਨ ਉਪਵਾਕ ਕਿਹਾ ਜਾਂਦਾ ਹੈ, ਕਿਉਂਕਿ ਪ੍ਰਧਾਨ ਉਪਵਾਕ ਤੋਂ ਬਿਨਾਂ ਇਹਨਾਂ ਦੇ ਅਰਥ ਪੂਰੇ ਨਹੀਂ ਨਿਕਲ ਸਕਦੇ। ਭਾਵੇਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੇ ਆਸਰੇ ਹੀ ਹੁੰਦਾ ਹੈ, ਅਧੀਨ ਉਪਵਾਕ ਪ੍ਰਧਾਨ ਉਪਵਾਕ ਜਾਂ ਸਵਾਧੀਨ ਉਪਵਾਕ ਨਾਲ ਕਿਸੇ ਯੋਜਕ ਦੀ ਸਹਾਇਤਾ ਨਾਲ ਜੁੜੇ ਹੁੰਦੇ ਹਨ। ਭਾਵ ਕਿ ਅਧੀਨ ਉਪਵਾਕ ਜਿਹੜਾ ਹੈ ਉਹ ਪ੍ਰਧਾਨ ਉਪਵਾਕ ਜੀ ਕਹਿ ਲਓ ਜਾਂ ਸਵਾਧੀਨ ਉਪਵਾਕ ਨਾਲ ਕਹਿ ਦਿਓ, ਉਹਦੇ ਨਾਲ ਕਿਸੇ ਯੋਜਕ ਦੀ ਸਹਾਇਤਾ ਨਾਲ ਜੁੜੇ ਹੁੰਦੇ ਹਨ। ਮਿਸ਼ਰਤ ਵਾਕ ਵਿੱਚ ਉਪਵਾਕਾਂ ਨੂੰ ਜੋੜਨ ਵਾਲੇ ਜੁੜੀਂਦੇ
मिश्रित वाकों में जोड़े थे ना उपवाकों जोड़न वाले जुड़ींदे जिन्हों कहने तीन प्रकार के हैं। नंबर एक अधीन योजक के क्योंकि ता जो इसलिए आदि संबंधवाचक अनसंबंधवाचक पड़नाम जेड़ा जो सो आदि। इस तरह योजक क्रिया विशेषण जिहड़ा है ना योजक क्रिया विशेषण जदों जिथे जिमें आदि जिहड़े सन यह योजक जिहड़े हन वो वरते जाते हैं जो आपां मिश्रित वाक जिहड़े जदों बनाउने हन। इस तरह इहदा सारे दा निचोड़ की निकलिया निष्कर्ष की निकलिया कि उपवाक वाकंश विच फर्क हुंदा क्योंकि उपवाक ते वाकंश विच फर्क हुंदा है। उपवाक दो किस्मां दे हुंदे हन स्वाधीन ते पराधीन उपवाक। सारे उपवाक अपने आप विच सधारण वाक ते अधीन उपवाक प्रधान उपवाक नाल उस किसी योजक की सहायता नाल जुड़े हुए हुंदे हन ते इहदा निचोड़ निकलता है कि सारे उपवाक वाकंश विच फर्क हुंदा है। उपवाक दो किस्म दे हन स्वाधीन ते पराधीन ते सारे उपवाक अपने अपने सधारण वाक अधीन उपवाक प्रधान उपवाक नाल किसी योजक के नाल जुड़े हुए होंगे। ये सी अज्ज दा लैक्चर। धन्यवाद।